Listen to my heart beat, beat, beat. Saying, do you love me? But I'm lying here alone, so I put you in a song beside my heart beat, beat, beat. Listen to my heart. सत श्री अकाल, मैं नवनीत कौर. So today's video is going to about amazing microwave hacks ਜਿਹੜੇ ਕਿ ਆਪਣੀ ਲਾਈਫ ਨੂੰ ਬਹੁਤ ਈਜ਼ੀ ਬਣਾ ਦਿੰਦੇ ਨੇ. ਛੋਟੇ ਛੋਟੇ ਹੈਕਸ. ਤਾਂ ਚਲੋ ਚਲਿਏ ਸ਼ੁਰੂ ਕਰਦੇ ਹਾਂ ਮਾਈਕ੍ਰੋਵੇਵ ਹੈਕਸ. ਹਾਂਜੀ, ਪਰ ਸਟਾਰਟ ਕਰਨ ਤੋਂ ਪਹਿਲਾਂ ਡੋਂਟ ਫੋਰਗੇਟ ਟੂ ਲਾਈਕ ਐਂਡ ਸਬਸਕ੍ਰਾਈਬ ਮਾਈ ਚੈਨਲ. ਤਾਂ ਚਲੋ ਚਲਿਏ, ਲੈਟਸ ਗੈਟ ਸਟਾਰਟਡ. ਅਕਸਰ ਮੌਨਸੂਨ ਦੇ ਵਿੱਚ ਬਿਸਕਿਟ ਜਾਂ ਕੁਕੀਜ਼ ਦੇ ਵਿੱਚ ਮੋਇਸਚਰ ਆ ਜਾਂਦਾ ਹੈ, ਉਹ ਸਿਲ ਜਾਂਦੇ ਨੇ. ਜੇ ਤੁਸੀਂ ਇਹਨਾਂ ਨੂੰ ਦੁਬਾਰਾ ਕਰੰਚੀ ਔਰ ਕ੍ਰਿਸਪੀ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਇੱਕ ਪਲੇਟ ਦੇ ਵਿੱਚ ਰੱਖੋ ਤੇ ਮਾਈਕਰੋ ਕਰੋ 10 ਸੈਕਿੰਡ ਦੇ ਲਈ ਤੇ ਪਾਓ ਕ੍ਰਿਸਪੀ ਐਂਡ ਕਰੰਚੀ ਬਿਸਕਿਟ. ਨਿੰਬੂ ਨੂੰ ਸੌਖੀ ਤਰ੍ਹਾਂ ਨਾਲ ਸਕੁਈਜ਼ ਕਰਨ ਅਤੇ ਉਸ ਤੋਂ ਜ਼ਿਆਦਾ ਰਸ ਕੱਢਣ ਦੇ ਲਈ ਨਿੰਬੂ ਨੂੰ ਰੱਖੋ 10 ਸੈਕਿੰਡ ਦੇ ਲਈ ਮਾਈਕ੍ਰੋਵੇਵ ਦੇ ਵਿੱਚ ਤੇ ਪਾਓ ਜ਼ਿਆਦਾ ਸਾਰਾ ਰਸ, ਜਿਸ ਨੂੰ ਦੇਖ ਕੇ ਤੁਸੀਂ ਰਹਿ ਜਾਓਗੇ ਹੈਰਾਨ. ਪਿਆਜ਼ ਕੱਟਣ ਲਈ ਆਂਸੂ ਬਿਲਕੁਲ ਨਹੀਂ. ਹੁਣ ਪਿਆਜ਼ ਕੱਟਦੇ ਸਮੇਂ ਆਂਸੂ ਬਿਲਕੁਲ ਨਹੀਂ ਆਣਗੇ, ਇਸ ਲਈ ਆਪਾਂ ਪਿਆਜ਼ ਨੂੰ ਰੱਖਾਂਗੇ ਮਾਈਕ੍ਰੋਵੇਵ ਦੇ ਵਿੱਚ ਸਿਰਫ 30 ਸੈਕਿੰਡ ਦੇ ਲਈ ਤੇ ਕੱਟਾਂਗੇ ਪਿਆਜ਼ ਬਿਨਾਂ ਆਂਸੂ ਤੋਂ. ਮਾਈਕ੍ਰੋਵੇਵ ਦੇ ਵਿੱਚ ਟਮਾਟੋ ਪਿਊਰੀ ਬਣਾਉਣ ਲਈ ਮੈਂ ਲਿੱਤੇ ਹਨ 2 ਟਮਾਟਰ, ਜਿਨ੍ਹਾਂ ਨੂੰ ਮੈਂ ਵਾਸ਼ ਕਰ ਲਿਆ ਹੈ. ਵਾਸ਼ ਕਰਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਇੱਕ ਕਟੋਰੀ ਵਿੱਚ ਪਾ ਕੇ ਮਾਈਕ੍ਰੋਵੇਵ ਦੇ ਵਿੱਚ ਰੱਖੋ 1 ਮਿੰਟ ਦੇ ਲਈ. 1 ਮਿੰਟ ਤੋਂ ਬਾਅਦ ਤੁਸੀਂ ਮਾਈਕ੍ਰੋਵੇਵ ਵਿੱਚੋਂ ਕੱਢੋ ਤੇ ਉਸ ਨੂੰ ਸਪੂਨ ਜਾਂ ਫਿਰ ਫੋਰਕ ਨਾਲ ਮੈਸ਼ ਕਰੋ. ਪਿਊਰੀ ਤਿਆਰ ਹੈ, ਬਿਲਕੁਲ ਬਾਜ਼ਾਰ ਵਰਗੀ. ਜੇ ਤੁਸੀਂ ਚਾਹੁੰਦੇ ਹੋ ਕਿ ਬਿਲਕੁਲ ਪਲੇਨ ਰਸ ਚਾਹੀਦਾ ਟਮਾਟਰ ਦਾ ਤਾਂ ਤੁਸੀਂ ਇਸ ਪਿਊਰੀ ਨੂੰ ਛਾਣ ਸਕਦੇ ਹੋ ਕਿਸੇ ਛੰਨੀ ਵਿੱਚ ਤੇ ਉਹ ਰਸ ਅਪਲਾਈ ਕਰ ਸਕਦੇ ਹੋ ਆਪਣੇ ਫੇਸ 'ਤੇ. ਮਾਈਕ੍ਰੋਵੇਵ ਦੇ ਵਿੱਚ ਰਾਈਸ ਬਣਾਉਣ ਲਈ ਮੈਂ ਲਿੱਤੇ ਹਨ ਅੱਧਾ ਕਟੋਰੀ ਰਾਈਸ, ਜਿਨ੍ਹਾਂ ਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰ ਲਿਆ ਹੈ. ਉਸ ਤੋਂ ਬਾਅਦ ਡਬਲ ਪਾਣੀ, ਥੋੜ੍ਹਾ ਜਿਹਾ ਨਮਕ, ਦੇਸੀ ਘੀ, ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਲਿਡ ਦੇ ਨਾਲ ਕਵਰ ਕਰਕੇ ਮਾਈਕ੍ਰੋਵੇਵ ਦੇ ਵਿੱਚ ਮੈਂ ਰੱਖਿਆ ਹੈ 10 ਮਿੰਟ ਦੇ ਲਈ. 10 ਮਿੰਟ ਤੋਂ ਬਾਅਦ ਪਾਓ ਖਿਲੇ ਖਿਲੇ ਰਾਈਸ. ਫਰੈਂਡਸ, ਕਿਵੇਂ ਲੱਗੀ ਮੇਰੀ ਵੀਡੀਓ? Please like and subscribe my channel and thank you so much for watching my video. Bye bye, take care.